E6 ਮਾਡਲ ਆਇਆ ਸੀਗਾ ਪੈਸ਼ਨ ਤੇ ਆਪਾਂ ਇਹਦੇ ਕਲੱਚ ਪਲੇਟਾਂ ਪਾ ਰਹੇ ਸੀਗੇ ਤਾਂ ਜਿਹੜਾ ਕਲੱਚ ਕਟੋਰਾ ਤੁਸੀਂ ਦੇਖ ਸਕਦੇ ਹੋ ਅੱਗੇ ਲਿਆ ਇੱਥੇ ਦਿਖਾ ਦਿਓ ਤੁਸੀਂ ਕਲੱਚ ਕਟੋਰਾ ਦੇਖ ਸਕਦੇ ਹੋ ਆਵਾਜ਼ ਕਰ ਰਿਹਾ ਸੀਗਾ ਜਰਕ ਦੀ ਆਵਾਜ਼ ਦਿੰਦਾ ਜਦੋਂ ਆਪਾਂ ਕਲੱਚ ਛੱਡਦੇ ਆ ਨਾ ਇਹਦੀਆਂ ਆਪਾਂ ਖੋਲੀਆਂ ਹੁਣ ਇਹਦੀਆਂ ਰਬੜਾਂ ਪਵਾਵਾਂਗੇ ਆਪਾਂ ਇਹਦੀਆਂ ਦੋਸਤੋ ਤੁਸੀਂ ਦੇਖ ਸਕਦੇ ਹੋ ਇਹ ਰਬੜਾਂ ਦਾ ਹਾਲ ਦੇਖਿਓ ਇਹ ਦੇਖੋ ਕਿੰਨੀਆਂ ਕਿੰਨੀਆਂ ਖੁੱਲੀਆਂ ਕਰਦੀਆਂ ਕਲੋਜ਼ ਕਰਕੇ ਦਿਖਾ ਦਿਓ ਦੋਸਤੋ ਜਿਹੜਾ ਵੀ ਕੰਮ ਕਰਦੇ ਹੋ ਤਾਂ ਵਧੀਆ ਕੰਮ ਕਰਕੇ ਦਿਆ ਕਰੋ ਤਾਂ ਜੋ ਕਸਟਮਰ ਵੀ ਖੁਸ਼ ਹੋਵੇ ਤੇ ਬਾਈਕ ਵੀ ਵਧੀਆ ਚੱਲੇ ਥੈਂਕ ਯੂ ਦੋਸਤੋ।